Hello everyone, myself Raman Sharma as an IELTS trainer, spoken trainer, motivator. आज आपके सामने बहुत ही शॉर्ट वीडियो और वोकैबुलरी की एक ऐसी वीडियो लेके आया हूं जिसके बाद आप डेफिनेटली फील करोगे कि हमारी नॉलेज में बिल्कुल हमें कुछ मिला है। आज की वीडियो टाइम वेस्ट नहीं होगा, ऐसी ऐसी चीजें सिखाऊंगा जो आज तक शायद स्कूल में हमने नहीं सीखी, किसी न किसी कमी के कारण हम उनको नहीं सीख पाए। तो ये वीडियो बिल्कुल आपके लिए बना है और ये जरूरी नहीं है कि आईएलटीएस के बच्चों के लिए। कोई भी बच्चा जिसका इंग्लिश में, बच्चा हो, बड़ा हो, बूढ़ा हो, कोई भी हो जिसका इंग्लिश लैंग्वेज को सीखने में इंटरेस्ट हो, ये वीडियो स्पेशल उन लोगों के लिए है। सो मेरा फर्स्ट वर्ड है दैट इज कॉल्ड आज तक। गौर करना मेरी बात को ध्यान से। आज तक स्कूल में हमें यह बात बताई गई कि टाई नहीं लाके है, टाई है ना। बहुत बच्चे ने कुट भी पई होने स्कूल दे विच इस चीज ਨੂੰ लेके भी टाई क्यों नहीं लगी। ते एक्यूरेट टाई वर्ड दा मतलब ता बनना हुंदा है। जिन्ने मेरी वीडियो ਨੂੰ देख रहे ने आज सुबह ਤੁਹਾਨੂੰ नॉलेज ਦਾ पता लगेगा। टाई ਦਾ मतलब जस्ट बनना ਹੁੰਦਾ ਹੈ ਤੇ ਜਿਹੜਾ ਗਲ ਚ ਪਾਉਨੇ ਹੁੰਦੇ ਆ that is called a neck rope। ਇਹ neck rope ਹੁੰਦੀ ਆ NECKROPE। ਇਹਨੂੰ ਅੱਜ ਤੋਂ ਬਾਅਦ ਕਦੇ ਟਾਈ ਵਰਡ ਯੂਜ਼ ਨਾ ਕਰਿਓ। ਟਾਈ ਦਾ ਆਪਾਂ ਲੇਜ਼ੀਜ਼ ਨੂੰ ਵੀ ਕਰਦੇ ਆ ਬੰਨਣਾ ਤੇ ਟਾਈ ਗਲੇ ਆਪਾਂ ਇਹਨੂੰ ਅੱਜ ਤੱਕ ਵੀ ਕਹਿੰਦੇ ਵੀ ਟਾਈ ਨਹੀਂ ਲਾਈ, ਟਾਈ ਕਦੇ ਵੀ ਨਹੀਂ ਕਹਿਣਾ। ਅੱਜ ਤੋਂ ਬਾਅਦ ਵਰਡ ਯੂਜ਼ ਕਰਨਾ that is called a neck rope। सेकंड वर्ड that is called a pilgrim। पिलग्रिम और पिलग्रिमेज दोनों ਤੁਹਾਡੀ ਸਕਰੀਨ ਦੇ ਉੱਤੇ ਮੈਂ ਸ਼ੋ ਕਰ ਰਹਾਂਗਾ। पिलग्रिम एक इंसान ਹੁੰਦਾ ਹੈ ਜਿਹੜਾ ਧਾਰਮਿਕ ਜਗ੍ਹਾ ਤੇ ਜਾਣ ਵਾਲਾ इंसान ਹੁੰਦਾ ਹੈ, ਉਹ पिलग्रिम ਹੈ। ਤੇ पिलग्रिमेज ਉਹ ਜਗ੍ਹਾ, ਧਾਰਮਿਕ ਜਗ੍ਹਾ ਜਿੱਥੇ ਉਹ इंसान ਜਾਂਦਾ ਹੈ। ਐਗਜ਼ਾਮਪਲ ਦੇਣਾ, ਜਿਵੇਂ ਆਪਾਂ ਹੇਮਕੁੰਟ ਸਾਹਿਬ ਜਾਂਦੇ ਆ, ਆਪਾਂ ਹਰਿਮੰਦਰ ਸਾਹਿਬ ਜਾਂਦੇ ਆਗੇ, ਜਿਹੜੀ ਉਹ ਜਗ੍ਹਾ ਹੈ ਉਹ पिलग्रिमेज ਹੈ ਤੇ ਉੱਥੇ ਜਾਣ ਵਾਲੇ ਜਿੰਨੇ ਵੀ इंसान ਨੇ ਉਹ ਸਾਰੇ पिलग्रिम ਨੇਗੇ। ਇਸ ਤੋਂ ਨੈਕਸਟ ਵਰਡ ਹੈਗਾ that is called a martyr। MARTYR। martyr ਵੀ ਸਭ ਤੋਂ ਟੇਸਟੀ ਵਰਡ ਹੈਗਾ। ਇਹਦਾ ਮਤਲਬ ਹੁੰਦਾ ਹੈ ਸ਼ਹੀਦ। ਕਦੇ ਵੀ ਕਿਸੇ ਬੱਚੇ ਨੇ ਇਹ ਨਹੀਂ ਕਹਿਣਾ ਵੀ ਭਗਤ ਸਿੰਘ ਦੀ ਡੈਥ ਇੰਨੀ ਨਹੀਂ ਹੋਈ, ਉਹ ਡੈਥ ਨਹੀਂ ਹੋਈ। ਐਕੂਰੇਟ ਕੀ ਹੋਇਆ ਬੱਚੇ? martyr ਹੋਇਆ। MARTYR ਸ਼ਹੀਦ ਹੋਇਆ। ਕੋਈ ਜੰਗ ਦੇ ਮੈਦਾਨ ਦੇ ਵਿੱਚ ਹੋਇਆ ਹੋਵੇ, ਕੋਈ ਦੇਸ਼ ਲਈ ਹੋਇਆ ਹੋਵੇ, ਕੋਈ ਆਪਣੀ ਕੌਮ ਦੇ ਲਈ ਹੋਇਆ ਹੋਵੇ, that is called a martyr। ਤੇ ਇਹਦੇ ਨਾਲ ਜੁੜਦਾ ਇੱਕ ਹੋਰ ਵਰਡ ਬੜਾ ਵਧੀਆ ਦੇ ਰਿਹਾ that is called a immersed in the internal light। immersed in the internal light ਤੁਹਾਨੂੰ ਸਕਰੀਨ ਤੇ ਉੱਤੇ ਸ਼ੋ ਕਰਦਾ ਮੈਂ। ਇਹਦਾ ਮਤਲਬ ਹੁੰਦਾ ਹੈ ਜੋਤੀ ਜੋਤ ਸਮਾਉਣਾ। ਹੁਣ ਆਪਾਂ ਕਦੇ ਵੀ ਇਹ ਗੱਲ ਨਹੀਂ ਕਹਿ ਸਕਦੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਜਿਹੜੇ ਉਹਨਾਂ ਦੀ ਡੈਥ ਨਹੀਂ ਹੋਈ, ਪਰ ਉਹ martyr ਵੀ ਨਹੀਂ ਹੋਏ, ਸ਼ਹੀਦ ਵੀ ਨਹੀਂ ਹੋਏ, ਉਹ ਜੋਤੀ ਜੋਤ ਸਮਾਏ ਸੀ। that is called a immersed in the internal light। ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਕਿਹੜਾ ਵਰਡ ਕਿੱਥੇ ਯੂਜ਼ ਕਰ ਰਹੇ ਹਾਂ। martyr ਤੇ immersed in the internal light। ਤੇ ਇਹਨਾਂ ਨਾਲ ਇੱਕ ਜੁੜਿਆ ਵਰਡ ਮੈਂ ਦੇਣਾ ਤੁਹਾਨੂੰ that is called a recite। RECITE। ਸਕੂਲ ਦੇ ਵਿੱਚ ਜਾਂ ਕਿਤੇ ਵੀ ਮੈਂ ਕਹਿੰਦਾ ਬਹੁਤ ਐਵੇਂ ਦੀਆਂ ਜਗ੍ਹਾ ਤੇ ਮੈਂ ਦੇਖਦਾ ਜਿੱਥੇ ਅੱਜ ਵੀ ਲੋਕ ਅਸੈਂਬਲੀ ਦੇ ਵਿੱਚ ਕਹਿੰਦੇ ਪਲੀਜ਼ ਗਰਲਸ ਕਮ ਐਂਡ ਸਿੰਗ ਅ ਸ਼ਬਦ। ਤੇ ਸ਼ਬਦ ਕਦੇ ਵੀ ਸਿੰਗ ਨਹੀਂ ਹੁੰਦਾ ਹੈਗਾ। ਉਹ ਕੋਈ ਵੀ ਧਾਰਮਿਕ ਚੀਜ਼ ਨੂੰ ਜੇ ਗਾਉਣਾ ਹੈ ਨਾ ਉਹ ਹਮੇਸ਼ਾ ਰੀਸਾਈਟ ਹੁੰਦੀ ਹੈ RECITE। ਉਹਨੂੰ ਕਦੇ ਵੀ ਸਿੰਗ ਵਰਡ ਦੇ ਨਾਲ ਯੂਜ਼ ਨਾ ਕਰਿਓ। ਨੈਕਸਟ ਵਰਡ ਹੈ that is called a miser। MISER। ਮਾਈਜ਼ਰ ਹੁੰਦਾ ਕੰਜੂਸ। ਕੰਜੂਸ ਮੱਖੀ, ਸਮਝ ਗਏ ਹੁਣ ਮੈਂ ਕਹਿਣਾ ਨਹੀਂ ਹੈਗਾ, ਠੀਕ ਆ। ਜਿਹੜਾ ਬੰਦਾ ਬਹੁਤ ਥੋੜੇ ਤੋਂ ਥੋੜਾ ਬਚਾਵੇ ਉਹ ਕੰਜੂਸ ਹੁੰਦਾ ਹੈਗਾ। ਵੀ ਜਿਹੜਾ ਜੀ ਨਾ ਕਰੇ, ਜਿਹਦਾ ਜੇਬ ਚੋਂ ਪੈਸਾ ਕੱਢਣ ਨੂੰ, ਉਹਨੂੰ ਕੰਜੂਸ ਕਹਿੰਦੇ ਆ। ਤੇ ਕੰਜੂਸ ਦੀ ਇੰਗਲਿਸ਼ ਹੁੰਦੀ ਹੈ that is called a miser। MISER। ਇੱਕ ਨੈਕਸਟ ਵਰਡ ਹੈ that is called a gold digger। ਇਹ ਵੀ ਬੜਾ ਇੰਪੋਰਟੈਂਟ ਹੈ। ਚਾਹੇ ਕੋਈ ਬੰਦਾ ਚਾਹੇ ਕੋਈ ਬੰਦੀ ਪੈਸਿਆਂ ਦੇ ਲਾਲਚ ਪਿੱਛੇ ਕਿਸੇ ਵੀ ਬੰਦੇ ਦੇ ਕੋਲੇ ਜਾਵੇ, ਉਹਦੇ ਨਾਲ ਚਾਹੇ ਵਿਆਹ ਕਰਾਵੇ, ਕੋਈ ਅਫੇਅਰ ਕਰੇ ਜਾਂ ਜਿਵੇਂ ਮਰਜ਼ੀ ਜੋ ਮਰਜ਼ੀ ਉਹਨਾਂ ਫਲਰਟ ਕਰੇ, ਉਹਨੂੰ ਗੋਲਡ ਡਿਗਰ ਕਹਿੰਦੇ ਆ। ਵੀ ਪੈਸਿਆਂ ਦੇ ਲਾਲਚ ਪਿੱਛੇ ਕੋਈ ਵੀ ਗਲਤ ਕੰਮ ਕਰੇ ਜਾ ਕੇ that is called a gold digger। ਇੱਕ ਹੋਰ ਵਰਡ ਹੈ that is called a ask। ASK। ਆਸਕ ਦਾ ਮਤਲਬ ਅੱਜ ਤੱਕ ਆਪਾਂ ਸਕੂਲ ਦੇ ਵਿੱਚ ਵੀ ਸਿੱਖਿਆ। ਆਸਕ ਹੁੰਦਾ ਹੈ ਮੈਂ ਉਹਨੂੰ ਪੁੱਛਿਆ, I asked ਹੈ ਨਾ। ਆਸਕ ਦਾ ਮਤਲਬ ਪੁੱਛਣਾ। ਪਰ ਇੱਕ ਗੱਲ ਯਾਦ ਰੱਖਿਓ, ਆਸਕ ਦਾ ਮਤਲਬ ਮੰਗਣਾ ਵੀ ਹੁੰਦਾ ਹੈ। ਮੰਗਣਾ, ਕਿਸੇ ਤੋਂ ਕੋਈ ਚੀਜ਼ ਮੰਗਣਾ। ਕੱਲ ਮੈਂ ਤੇਥੋਂ ਫੋਨ ਮੰਗ ਰਿਹਾ ਸੀ। yesterday I was asking a mobile phone। ਕੱਲ ਮੈਂ ਤੇਥੋਂ ਕਾਰ ਮੰਗੀ। yesterday I was asking a car।
है ना, कोई भी चीज ਨੂੰ ਮੰਗਣਾ ਉਹਨੂੰ ਆਪਾਂ ਆਸਕ ਵਰਡ ਹੈ ਜਿਹੜਾ ਯੂਜ਼ ਕਰਦੇ ਆ। ਇੱਕ ਹੋਰ ਬੜਾ ਵਧੀਆ ਵਰਡ ਹੈ ਦੈਟ ਇਜ਼ ਕਾਲਡ ਲੀਨੀਅੰਟ। ਸਕਰੀਨ ਤੇ ਦੇਖੋ, ਲੀਨੀਅੰਟ ਇੱਕ ਐਟੀਟਿਊਡ ਹੈ, ਜਿਹੜਾ ਬੰਦਾ ਸਿੱਧਾ ਸਾਦਾ ਸ਼ਰੀਫ ਹੋਵੇ ਉਹ ਲੀਨੀਅੰਟ ਬੰਦਾ ਹੁੰਦਾ ਹੈ। ਤੇ ਤੁਸੀਂ ਨਾਰਮਲ ਯੂਜ਼ ਕਰ ਸਕਦੇ ਹੋ ਵੀ ਯਾਰ ਮੈਂ ਲੀਨੀਅੰਟ ਪਰਸਨ ਆ, ਪਲੀਜ਼ ਮੇਰੇ ਨਾਲ ਤੂੰ ਇਦਾਂ ਦਾ ਕੋਈ ਕੁਐਸਚਨ ਨਾ ਕਰ, ਦੈਟ ਇਜ਼ ਕਾਲਡ ਲੀਨੀਅੰਟ। ਤੇ ਲਾਸਟ ਚੀਜ਼ ਬੜੀ ਇੰਪੋਰਟੈਂਟ ਕਰਾਉਣ ਲੱਗੇਗਾ, फस्ट क्लास के बच्चे तो लेके एमए क्लास के बच्चे अज तक सारे पता है जी बिल्ली होंगी है, बिल्ली की इंग्लिश होंगी है कैट। स्कूल ने पढ़ाया तो आप पढ़िया, फोटोआं देखिया, सारा कुछ देखिया, बिल्ली की इंग्लिश है कैट। हुण मैनूं ये दस दो बिल्ली का घर वाला जिहड़ा बिल्ला उहदी इंग्लिश की है, सोच लो। 5 4 3 2 1। जे तुहानूं पता सी इट मीनस दैट यू आर बेस्ट, जे तुहानूं पता नहीं तो मैं तुहानूं दसदा पता तुहानूं सारे नूं, बस एक पॉलिश ने होए बिल्ली दे घर वाले नूं इंग्लिश च कहंदे आ टॉम। देखो मैं तुहानूं एक कार्टून दा जो करैक्टर है वो भी तुहानूं शो कर रहा स्क्रीन दे उत्ते, टॉम एंड जेरी आपां देखिया ते टॉम बिल्ला ही हुंदा हैगा। ਤੇ ਮੈਂ ਉਮੀਦ ਕਰੂੰਗਾ ਮੈਂ ਘੱਟੋ ਘੱਟ 10 ਜਾਂ 11 ਵਰਡ ਜਿੰਨੇ ਵੋਕੈਬਲਰੀ ਤੁਹਾਡੇ ਲਈ ਮੈਂ ਵਧੀਆ ਤੋਂ ਵਧੀਆ ਲੈ ਕੇ ਆਇਆ, ਤੁਸੀਂ ਇਹਨਾਂ ਨੂੰ ਯੂਜ਼ ਕਰਿਓ ਤੇ ਡੈਫੀਨਿਟਲੀ ਤੁਹਾਡਾ ਜਿਹੜਾ ਇੰਪ੍ਰੈਸ਼ਨ ਹੈ ਉਹ ਬਹੁਤ ਅੱਛਾ ਪਏਗਾ। ਮੈਂ ਉੱਪਰ ਇੱਕ ਆਈ ਬਟਨ ਤੁਸੀਂ ਦੇਖ ਸਕਦੇ ਹੋ ਕਿ ਮੇਰਾ ਲਾਸਟ ਜਿਹੜਾ ਮੈਂ ਵੋਕੈਬਲਰੀ ਦੇ ਵਰਡ ਲੈ ਕੇ ਆਇਆ ਸੀ ਉਹ ਵੀਡੀਓ ਤੁਸੀਂ ਉੱਪਰੋਂ ਚੈੱਕ ਕਰ ਸਕਦੇ ਹੋ। ਤੇ ਕੱਲ ਨੂੰ ਮੇਰਾ ਇਹਦਾ ਪਾਰਟ 3 ਵੀ ਆਉਣ ਵਾਲਾ ਹੈਗਾ। ਤੇ ਐਵੇਂ ਦੀਆਂ ਵੀਡੀਓਜ਼ ਨੂੰ ਦੇਖਣ ਦੇ ਲਈ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ, ਤੇ ਵੀਡੀਓ ਜੇ ਪਸੰਦ ਆਏ ਤਾਂ ਕਾਈਂਡਲੀ ਲਾਈਕ ਬਟਨ ਜ਼ਰੂਰ ਪ੍ਰੈਸ ਕਰੋ ਤੇ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਜ਼ਰੂਰ ਦੱਸੋ। ਸੋ ਥੈਂਕ ਯੂ ਵੈਰੀ ਮਚ ਮੇਰੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਹੋ, ਸਤਿਕਾਰ ਦਿੰਦੇ ਹੋ। ਜੇਕਰ ਫਿਰ ਵੀ ਕੋਈ ਗਲਤੀ ਹੋ ਗਈ ਹੋਵੇ ਤਾਂ ਆਪਣਾ ਛੋਟਾ ਭਰਾ ਸਮਝ ਕੇ ਮਾਫ ਕਰਿਓ। ਥੈਂਕ ਯੂ ਸੋ ਮਚ, ਲਵ ਯੂ, ਟੇਕ ਕੇਅਰ, ਗੁੱਡ ਬਾਏ, ਰਮਨ ਸ਼ਰਮਾ।